ਆਉਣ ਵਾਲੇ ਸਮੇਂ ਵਿੱਚ ਜੇਕਰ ਆਪਾਂ ਸੋਚੀਏ ਅੱਜ ਤੋਂ 20-30-40 ਸਾਲ ਬਾਅਦ ਭਾਵੇਂ ਲੱਖ ਮੂਵੀਆਂ ਪੰਜਾਬੀ ਦੀਆਂ ਆ ਜਾਣ ਪਰ ਜਿਹੜਾ ਵਕਤ ਮਨੋਜ ਪੁੰਜ ਹੁਣੀ ਸਾਂਭਿਆ ਜਿਸ ਔਖੇ ਸਮੇਂ ਵਿੱਚ ਇਹਨਾਂ ਪੰਜਾਬੀ ਫਿਲਮਾਂ ਬਣਾਈਆਂ ਇਹ ਇੱਕ ਕਿਸਮ ਦਾ ਇਤਿਹਾਸ ਉਹ ਸਿਰਜ ਗਿਆ ਹਨ ਸਾਡੇ ਪੰਜਾਬੀਆਂ ਦੇ ਵਿੱਚ ਸਾਡੇ ਪੰਜਾਬੀ ਕੌਮ ਦੇ ਲਈ ਆਪ ਸਭ ਨੂੰ ਪਤਾ ਹੈ ਕਿ ਪਿਛਲੇ ਜੋ 2-3 ਦਹਾਕੇ ਸਨ ਪੰਜਾਬੀਆਂ ਲਈ ਬਹੁਤ ਹੀ ਕਰੜੇ ਸਨ ਬਹੁਤ ਔਖੇ ਸਮੇਂ ਵਿੱਚੋਂ ਇਹ ਪੰਜਾਬੀ ਮਾਂ ਬੋਲੀ ਲੰਘੀ ਹੈ ਅਤੇ ਇਸ ਔਖੇ ਸਮੇਂ ਦੇ ਵਿੱਚ ਜਿਸ ਨੇ ਸਾਥ ਦਿੱਤਾ ਹੋਵੇ ਕੀ ਇਸ ਨੂੰ ਪੰਜਾਬੀ ਮਾਂ ਕਦੀ ਭੁੱਲ ਸਕਦੀ ਹੈ ਆਓ ਵੇਖਦੇ ਹਾਂ ਮਨੋਜ ਪੁੰਜ ਹੋਣਾ ਦੇ ਕੁਝ ਅਗਲੇ ਵਿਚਾਰ ਜੋ ਉਹਨਾਂ ਨੇ ਪ੍ਰੀਮੀਅਰ ਵਿੱਚ ਸਾਰੇ ਸਭਨਾਂ ਦੇ ਨਾਲ ਸਾਂਝੇ ਕੀਤੇ ਸਨ ਮਨੋਜ ਪੁੰਜ ਸਾਹਿਬ ਉਹਨਾਂ ਮੇਰੀ ਰਿਕੁਐਸਟ ਹੈ ਸਟੇਜ ਤੇ ਆਉਣ ਮਾਈਕ ਤੇ ਆਉਣ ਮਨੋਜ ਪੁੰਜ ਜੀ ਸਾਰੇ ਦੋਸਤਾਂ ਨੂੰ ਪਿਆਰ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਦੌਰ ਸੀਗਾ ਜਦੋਂ ਪੰਜਾਬੀ ਸਿਨੇਮਾ ਨਾਲ ਜੁੜਨ ਲੱਗੇ ਹਰ ਕਲਾਕਾਰ ਹਰ ਟੈਕਨੀਸ਼ੀਅਨ ਸ਼ਰਮਿੰਦਾ ਮਹਿਸੂਸ ਹੁੰਦਾ ਸੀ ਅੱਜ ਅਸੀਂ ਉਸ ਸਮੇਂ ਤੋਂ ਬਹੁਤ ਅੱਗੇ ਨਿਕਲ ਆਏ ਹਾਂ ਤੇ ਉਸਦਾ ਸਾਰਾ ਕ੍ਰੈਡਿਟ ਜਾਂਦਾ ਹੈ ਮਨਜੀਤ ਮਾਨ ਜੀ ਤੇ ਗੁਰਦਾਸ ਮਾਨ ਜੀ ਨੂੰ ਜਿਹਨਾਂ ਨੇ ਉਸ ਦੌਰ ਦੇ ਵਿੱਚ ਜਦੋਂ ਬਹੁਤ ਲਾਊਡ ਪੰਜਾਬੀ ਸਿਨੇਮਾ ਬਣਦਾ ਸੀਗਾ ਇਹਨਾਂ ਨੇ ਉਸ ਇੱਕ ਫਿਲਮ ਸ਼ੁਰੂ ਕੀਤੀ ਸ਼ਹੀਦ ਦੇ ਮੁਹੱਬਤ ਬੂਟਾ ਸਿੰਘ ਜਿਹਦਾ ਬਜਟ ਉਸ ਟਾਈਮ ਬਹੁਤ ਜ਼ਿਆਦਾ ਸੀਗਾ ਤੇ ਸਭ ਲੋਕਾਂ ਨੇ ਕਿਹਾ ਸੀਗਾ ਤੁਸੀਂ ਘੱਟ ਚ ਰਹੋ ਲੇਕਿਨ ਇਹ ਘੱਟ ਚ ਨਹੀਂ ਰਹੇ ਉਹ ਫਿਲਮ ਪਹਿਲੀ ਫਿਲਮ ਸੀ ਜਿਹੜੀ ਇੰਡੀਆ ਤੋਂ ਬਾਅਦ ਬਾਕੀ ਮੁਲਕਾਂ ਵਿੱਚ ਥੀਏਟਰ ਦੇ ਵਿੱਚ ਰਿਲੀਜ਼ ਹੋਈ ਅੱਜ ਪੰਜਾਬੀ ਸਿਨੇਮਾ ਵਾਸਤੇ ਕਾਫੀ ਮਾਰਕੀਟ ਯੂਕੇ ਕੈਨੇਡਾ ਯੂਰਪ ਦੇ ਵਿੱਚ ਬਣ ਰਹੀ ਹੈ ਹੁਣੇ ਅਮਰੀਕਾ ਥੋੜਾ ਕਮਜ਼ੋਰ ਹੈ ਇਸ ਮਾਰਕੀਟ ਦੇ ਵਿੱਚ ਜਿਸ ਨੂੰ ਅਸੀਂ ਡੈਵਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਚਾਹੁੰਦੇ ਪੰਜਾਬੀ ਸਿਨੇਮਾ ਵਾਸਤੇ ਸਮੁੱਚੇ ਜਗਤ ਦੇ ਵਿੱਚ ਇੱਕ ਮਾਰਕੀਟ ਬਣੇ ਤਾਂ ਕਿ ਪੰਜਾਬੀ ਸਿਨੇਮਾ ਨਾਮ ਹੋਵੇ ਮੈਨੂੰ ਯਾਦ ਹੈ ਸ਼ਹੀਦ ਮੁਹੰਮਦ ਬੂਟਾ ਸਿੰਘ ਕਈ ਜਗ੍ਹਾ ਫਿਲਮ ਫੈਸਟੀਵਲਸ ਗਈ ਤਾਂ ਕਈ ਲੋਕਾਂ ਨੂੰ ਇਹ ਪਤਾ ਹੀ ਸੀਗਾ ਕਈ ਜਗ੍ਹਾ ਕਿ ਪੰਜਾਬੀ ਕੋਈ ਭਾਸ਼ਾ ਹੈਗੀ ਵੀ ਹੈ ਇਸ ਦੁਨੀਆਂ ਵਿੱਚ ਜਦੋਂ ਫਿਲਮ ਫੈਸਟੀਵਲਸ ਗਈ ਤਾਂ ਉੱਥੇ ਲੋਕਾਂ ਨੂੰ ਪਤਾ ਲੱਗਿਆ ਕਿ ਪੰਜਾਬੀ ਭਾਸ਼ਾ 'ਚ ਫਿਲਮਾਂ ਬਣਦੀਆਂ ਨੇ ਉਸ ਤੋਂ ਬਾਅਦ ਦੇਸ਼ ਹੋਇਆ ਪ੍ਰਦੇਸ਼ ਉਸਨੇ ਜਗ੍ਹਾ ਜਗ੍ਹਾ ਧੁੰਮਾਂ ਮਚਾਈਆਂ ਤੇ ਹੁਣ ਅਸੀਂ ਵਾਰਿਸ਼ ਸ਼ਾਹ ਲੈ ਕੇ ਸਰ ਤੁਹਾਡੇ ਸਾਹਮਣੇ ਹੈਗੇ ਹਾਂ ਮੈਂ ਚਾਹਾਂਗਾ ਕਿ ਹਰ ਬੰਦਾ ਇਸ ਫਿਲਮ ਦੇਖੇ ਚੰਗੀ ਲੱਗੇ ਤਾਂ ਸ਼ਲਾਘਾ ਕਰੇ ਨਾ ਚੰਗੀ ਲੱਗੇ ਤਾਂ ਮਾੜਾ ਕਹੇ ਗਾਲਾਂ ਕੱਢੇ ਕੁਛ ਵੀ ਕਰੇ ਪਰ ਫਿਲਮ ਦੇਖੇ ਜ਼ਰੂਰ ਕਿਉਂਕਿ ਇਹ ਨਾ ਹੋਵੇ ਕਿ ਇਸ ਬਜਟ ਦੀਆਂ ਫਿਲਮਾਂ ਬਣਾਉਂਦੇ ਬਣਾਉਂਦੇ ਕੁਛ ਲੋਕ ਜੁੜੇ ਨੇ ਨਿਰਮਲ ਧਾਲੀਵਾਲ ਜੀ ਨੇ ਕਸ਼ਮੀਰ ਜੀ ਨੇ ਖੇਲਾ ਬਰਦਰਸ ਨੇ ਇਹ ਲੋਕ ਜੁੜ ਰਹੇ ਨੇ ਕੈਟਵਰਕ ਬਣ ਰਿਹਾ ਐਸਾ ਨਾ ਹੋਣ ਕਿ ਇਹ ਲੋਕ ਵੀ ਨਿਰਾਸ਼ ਹੋ ਜਾਣ ਪੰਜਾਬੀ ਤੋਂ ਵਾਪਸ ਹਿੰਦੀ ਫਿਲਮਾਂ ਵੱਲ ਚਲੇ ਜਾਣ ਪਲੀਜ਼ ਥੈਂਕ ਯੂ Manoj Punj sahab no ek pyar satkar de chin award of honor to Mr. Manoj Punj pay karenge Hiraj Singh ji pe aur khela jagat aur tere wad sahab unhon meri binti hai pyar satkar de chin pay karen Manoj Punj sahab ne koi taaliya Manoj Punj ka dena ke do jan tode sare ne bolo aur sare ki hausla afzai de satkar ek aisa kalakar hai aur bani khoobsurat film da nirdeshan inhon ne kita hai ਔਰ ਜਿੰਨੀ ਵੀ ਇਹਨਾਂ ਦੀ ਪ੍ਰਸ਼ੰਸਾ ਕੀਤੀ ਜਾਵੇ ਮੇਰੀ ਸ਼ਬਦਾਵਲੀ ਦੇ ਵਿੱਚ ਕੋਈ ਵੀ ਸ਼ਬਦ ਨਹੀਂ ਹੈ ਜੋ ਇਹਨਾਂ ਦੀ ਪ੍ਰਸ਼ੰਸਾ ਦੇ ਵਿੱਚ ਮੈਂ ਵਰਤ ਸਕਾਂ ਇਹ ਪਿਆਰ ਸਤਿਕਾਰ ਦਿੱਤੇ ਪੰਜ ਸਾਹਿਬ ਕਬੂਲ ਕਰਨਾ ਮਿੱਤਰਾਂ ਦੀ ਲੋੜ ਦੀ ਡਲੀ ਮਿਸ਼ਰੀ ਬਰੋਬਰ ਜਾਣੀ ਕਿ ਮਿੱਤਰਾਂ ਦੀ ਗੜਵੀ ਦਾ ਮਿੱਠਾ ਸ਼ਰਬਤ ਵਰਗਾ ਪਾਣੀ ਥੈਂਕ ਯੂ ਵੈਰੀ ਮਚ